हुण किरत करना साडा सब दा धर्म आ, साडा फर्ज आ इस दृष्टमान दे विच। क्यों? क्योंकि दृष्टमान दे विच सानू परिवार मिलिया, सानू कुछ ड्यूटियां मिलिया ने। खेल बनाया है मालक ने दृष्टमान दा भी। इह हुण इहदे विच पुत तीआं भैण भाई साख संबंधी सारे ने जिन्हां दे विच असीं फर्ज निभाउने आ। ते सतगुरु महाराज ने किते भी इह वचन नहीं कीते भी तुसीं घर बार छड्ड दिओ, परिवार छड्ड दिओ, जां जिहड़ी किरत करना उह तुसीं बाहर किते छड्ड के सारा कुछ चले जाओ। इह किते नहीं वचन कहे सतगुरु महाराज ने। लेकिन एक फिर बचन आउंदे आ सतगुरु महाराज दे, जदों आपां पढ़दे हाँ फिर आपां सोचदे हाँ कि किरत करम के विछड़े अब मिलो राम। कि फिर सतगुरु महाराज ये भी कह रहे हैं भी इसे किरत दे कर्मां दे कारण असी उस मालक तो अपने परम पिता तो विछड़ गए, तो फिर असी की करना भुल गए। असी वो कि गल करनी भुल गए कि साडा उतों नाता टुट गया, तो साडा संसार दे नाल नाता सारा ही जुड़ गया। असी जड़े वो मन दे तौर ते दो देहियां सानू सतगुरु महाराज ने दस्या। असी इस चम दे शरीर लई तां कम कीता, किरत करनी शुरू कीती, इहदे नाल जुड़े भैण भाई साख संबंधी दोस्त मित्र पुत धीआं उन्हां दे लई असी अपना फर्ज जाण के उह फर्ज निभाया, अच्छी गल आ। लेकिन जो असली कम सी करन वाला जिहड़ी उह देही आउण जाण करदी आ, जिहदा खेल चल रिहा सारा, असी उह भुल गए सुकिरत करनी। किरत तां करनी सी पर किरत दे नाल नाल आपां ने सुकिरत करनी सी। उह सुकिरत की सी? उह सतगुरु महाराज दसदे आ भी उठत बैठत सदा हर हर नाम ते आई है, अन दिन सुकिरत करी है। सतगुरु महाराज ने नाल हुक्म कर दिता भी उठदे आ, बहिंदे आ, चलदे आ, फिरदे आ, ये आपां ने नाल नाल सुकिरत करनी आ। जिवें कोई भी आपां कम करदे आ, वो कम करदिआं करदिआं जदों उस मालक दा आपां नाम नाल ध्याउने आ तां साडी सुकिरत चलदी आ। ते जदों आपां इह सुकिरत नाल करांगे तां इक साडा जिहड़ा जीवन दा एक बैलेंस बणिआ रहिंदा। वो बैलेंस की बणिआ रहिंदा? वो बैलेंस बणिआ रहिंदा भी जिहड़ा आपां दुनिया ते विचरदे आ संसारक तौर ते, वो तां जीवन साडा चल रिहा जिवें आपां देखदे आ, सारा कुछ सुणदे आ, बोलदे आ। लेकिन वो सुकिरत करन नाल की पता चलदा? वो सुकिरत करन नाल पता चलदा कि जिस परम पिता ने सानू खेल खेलण लई भेजिया है इत्थे बुझण की आए हैं आपां। सवाल तां इह वी साडे लई इक बहुत बड़ा है दुनियावी तौर ते, सभनां दे लई साडे सारे ही जीवां दे वास्ते इक बहुत बड़ा सवाल आ भी असीं इत्थे किरत करदिआं होइआं सारे फर्ज निभाउने आ, माया भी चाहीदी आ, माया कमाउने भी आ आपां, अच्छी गल आ उह। जे साढ़े मकान बनाने इमारतां बनाने वह भी रहने लई सानू चाहीदियां ने, पुत्तां धीआं नूं पढ़ाउने लिखाउने आ वह भी सानू सारे फर्ज सानू निभाउने चाहीदे ने। पर फिर एक आउंदा सवाल भी कि मालक ने जिहड़ी खेल बनाई हुई है कि यही कुछ करना है आपां? बीटां रोड़ियां दे मकान बनाते ते सारा जिहड़ा हैगा कमाई करन दे साधन लई कम कार करदे आ, दिने कम करदे आ ते रात नूं सौं जांदे आ, दिने खाधा पीता रात नूं सौं ले, तां की फिर यही खेड होई? नहीं, इहदे पिछे एक बहुत वड्डी खेड आ मालक दी चलाई हुई। कि सतगुरु महाराज दसदे ने भी ये माना जिहड़ा सफ़र ते चलिया होया है 84 लख जूनां ते सफ़र करके हुण फिर मालक ने साडे ते किरपा कीती आ, इस नूं उन्हां जूनां दा सारियां जूनियां दा जिहड़ियां 84 लख जूनियां ने उन्हां दा सरदार बना के भेजिया है। हुण जे आपां देखदे हां जूनियां संसार दे उत्ते पंछी ने, पशु ने, कीड़े मकौड़े ने, बहुत सारियां जूनां आपां देखदे हां, पर बहुत सारियां जूनां तों जदों आपां जीवन देखदे हां इस इंसान दा
ਤਾਂ ਇਹ ਬਹੁਤ ਗੱਲਾਂ ਦੇ ਵਿੱਚ ਉਹਨਾਂ ਜੂਨਾਂ ਤੋਂ ਪਛੜਿਆ ਹੋਇਆ। ਦੇਖੀਏ ਜੇ ਦਲੇਰੀ ਦੀ ਗੱਲ ਕਰੀਏ ਤਾਂ ਮਨੁੱਖ ਸ਼ੇਰ ਵਰਗਾ ਦਲੇਰ ਅਤੇ ਸਾਹਸੀ ਨਹੀਂ। ਜੇ ਗੱਲ ਕਰੀਏ ਉਡਾਰੀ ਦੀ, ਜਿੰਨੀ ਬਾਜ਼ ਉਡਾਰੀ ਉੱਚੀ ਮਾਰਦਾ ਇਨਸਾਨ ਦੇ ਇਹ ਵੱਸ ਦੀ ਗੱਲ ਨਹੀਂ। ਜੇ ਆਕਾਰ ਦੀ ਗੱਲ ਕਰੀਏ ਤਾਂ ਹਾਥੀ ਜਿੱਡਾ ਇਸ ਦਾ ਆਕਾਰ ਨਹੀਂ। ਜੇ ਅਸੀਂ ਛਾਲ ਮਾਰਨ ਦੀ ਗੱਲ ਕਰੀਏ, ਜਿੰਨੀ ਹਿਰਨ ਛਾਲ ਮਾਰ ਦਿੰਦੀ ਹੈ ਥੋੜ੍ਹੇ ਜਿਹੇ ਥਾਂ ਦੇ ਵਿੱਚ ਹੀ ਉੱਚੀ, ਉਹ ਬੰਦੇ ਦੇ ਵੱਸ ਦੀ ਗੱਲ ਨਹੀਂ। ਜਿੰਨੀ ਮੱਛਲੀ ਸੁਖੈਨੀ ਪਾਣੀ ਦੇ ਵਿੱਚ ਤੈਰਦੀ ਆ, ਉਹ ਤੈਰਨਾ ਇਨਸਾਨ ਦੇ ਵੱਸ ਦੀ ਗੱਲ ਨਹੀਂ। ਅਤੇ ਜੇ ਦੇਖੀਏ ਜੂਨਾਂ ਤੋਂ ਬਹੁਤ ਸਾਰੀਆਂ ਗੱਲਾਂ ਦੇ ਵਿੱਚ ਇਨਸਾਨ ਪਛੜਿਆ ਹੋਇਆ, ਪਰ ਫਿਰ ਵੀ ਜਿੰਨੀਆਂ ਵੀ ਜੂਨਾਂ ਨੇ ਉਹਨਾਂ 'ਤੇ ਇਨਸਾਨ ਸਰਦਾਰੀ ਕਰਦਾ। ਉਹ ਸਰਦਾਰੀ ਕਰਦਾ ਅਕਲ ਦੀ ਬਦੌਲਤ, ਕਿ ਮਾਲਕ ਨੇ ਜਿਹੜੀ ਅਕਲ ਦੀ ਜੋਤ ਆ ਉਹ ਮਨੁੱਖ ਨੂੰ ਜ਼ਿਆਦਾ ਦਿੱਤੀ ਆ। ਅਤੇ ਆਪਾਂ ਦੇਖਦੇ ਹਾਂ ਸ਼ੇਰ ਆ ਭਾਵੇਂ ਹਾਥੀ ਆ, ਅਤੇ ਉਸ ਅਕਲ ਦੇ ਸਹਾਰੇ ਨਾਲ ਇਹ ਸਭਨਾਂ ਨੂੰ ਆਪਣੇ ਵੱਸ ਵਿੱਚ ਕਰਕੇ ਰੱਖ ਲੈਂਦਾ। ਅਤੇ ਸਤਿਗੁਰੂ ਮਹਾਰਾਜ ਕਹਿੰਦੇ ਨੇ ਵੀ ਇਸ ਧਰਤੀ 'ਤੇ ਜਿਹੜੀਆਂ ਇਹ ਜੂਨਾਂ ਨੇ, ਉਹਨਾਂ ਜੂਨੀਆਂ ਦੀ ਇਹ ਜਿਹੜੀ ਜੂਨ ਆ ਇਹ ਸਰਦਾਰ ਆ। ਸਤਿਗੁਰੂ ਮਹਾਰਾਜ ਦੱਸਦੇ ਆ ਸਾਨੂੰ ਗੁਰਬਾਣੀ ਦੇ ਵਿੱਚ ਕਿ ਅਵਰ ਜੂਨ ਤੇਰੀ ਪਨਿਹਾਰੀ, ਇਸ ਧਰਤੀ ਮੈਂ ਤੇਰੀ ਸਿਕਦਾਰੀ, ਇਸ ਧਰਤੀ ਦੇ ਉੱਤੇ ਤੇਰੀ ਸਰਦਾਰੀ ਆ। ਹੁਣ ਇਹ ਸਰਦਾਰੀ ਆ, ਹੁਣ ਸਵਾਲ ਆ ਸਾਡਾ ਵੱਡਾ ਇਹ ਵੀ ਆਪਾਂ ਬੁੱਝਣ ਕੀ ਆਇਆ। ਆਪਾਂ ਬੁੱਝਣ ਆਇਆ ਜਿਵੇਂ ਇੱਥੇ ਆਪਣੇ ਘਰ ਦੇ ਵਿੱਚ ਇਹ ਸਰੀਰ ਨੂੰ ਲੈ ਕੇ ਜਾਂਦੇ ਹਾਂ, ਇਹਦੀ ਲੋੜ ਆ ਸਾਨੂੰ ਘਰ ਦੀ ਰਹਿਣ ਦੇ ਲਈ, ਆਪਾਂ ਜਿੱਥੇ ਰਹਿਣ ਬਸੇਰਾ ਕਰਦੇ ਹਾਂ। ਅਤੇ ਇੱਕ ਘਰ ਉਹ ਆ ਜਿੱਥੇ ਆਪਾਂ ਸਦਾ ਦੇ ਲਈ ਵਸਣਾ, ਉਹ ਘਰ ਕਿਹੜਾ? ਉਹ ਘਰ ਕਿਹੜਾ ਜਿੱਥੇ ਸਤਿਗੁਰੂ ਮਹਾਰਾਜ ਕਹਿੰਦੇ ਆ ਵੀ ਥਿਰ ਘਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾ ਸਵਾਰੇ। ਜਿੱਥੇ ਸਤਿਗੁਰੂ ਮਹਾਰਾਜ ਇਹ ਮੋਹਰ ਲਗਾਉਂਦੇ ਆ ਵੀ ਤੂੰ ਉਸ ਘਰ ਦੇ ਵਿੱਚ ਬੈਠ ਅਤੇ ਜਿਹੜੇ ਕੰਮ ਨੇ ਉਹ ਤੇਰੇ ਮੈਂ ਆਪ ਸਵਾਰਾਂਗਾ। ਅਤੇ ਉਹ ਘਰ ਦੇ ਵਿੱਚ ਆਪਾਂ ਤਾਂ ਵਸਾਂਗੇ ਜੇ ਉਸ ਘਰ ਨੂੰ ਪਹਿਲਾਂ ਆਪਾਂ ਜਾਣਾਂਗੇ। ਹੁਣ ਇਹ ਦ੍ਰਿਸ਼ਟਮਾਨ ਸਰੀਰ ਆ, ਇਸ ਦ੍ਰਿਸ਼ਟਮਾਨ ਦਾ ਘਰ ਵੀ ਦ੍ਰਿਸ਼ਟਮਾਨ ਆ। ਅਤੇ ਜੇ ਸਾਡਾ ਮਨ ਸੂਖਮ ਆ ਤਾਂ ਇਹਦਾ ਮਤਲਬ ਉਹਦਾ ਘਰ ਵੀ ਸੂਖਮ ਹੀ ਹੋਏਗਾ। ਜੇ ਘਰ ਸੂਖਮ ਆ, ਇੱਧਰ ਰਸਤੇ ਸਾਨੂੰ ਦ੍ਰਿਸ਼ਟਮਾਨ ਦੇ ਵਿੱਚ ਸਾਰੇ ਰਸਤੇ ਦਿਸਦੇ ਆ। ਆਪਾਂ ਇੱਥੇ ਅੱਜ ਸੰਗਤ ਕਰ ਰਹੇ ਹਾਂ ਗੁਰੂ ਸਰ ਕੌਂਕੇ ਦੀ ਧਰਤੀ 'ਤੇ, ਆਪਾਂ ਸਾਰੇ ਹੀ ਬਿਰਾਜਮਾਨ ਹਾਂ ਸਤਿਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ। ਇੱਥੇ ਦਾ ਸਾਨੂੰ ਸਾਰਾ ਰਸਤਾ ਪਤਾ ਸੀ, ਸਾਨੂੰ ਨਕਸ਼ਾ ਪਤਾ ਹੈ ਵੀ ਇਹ ਕਿਹੜਾ ਨਕਸ਼ਾ, ਕਿੱਥੇ ਜਾਣਾ ਆਪਾਂ ਨੇ, ਉਹ ਰਸਤਾ ਕਿੱਥੋਂ ਕਿੱਥੋਂ ਲੀਡ ਕਰਦਾ, ਅਤੇ ਆਪਾਂ ਸਾਰੇ ਇਸ ਰਸਤੇ ਦੇ ਰਾਹੀਂ ਇੱਥੇ ਪਹੁੰਚ ਗਏ। ਅਤੇ ਹੁਣ ਮਨ ਤਾਂ ਪਹੁੰਚੇਗਾ ਜੇ ਮਨ ਨੂੰ ਰਸਤਾ ਪਤਾ ਹੋਏਗਾ ਵੀ ਰਸਤਾ ਕਿਹੜਾ ਮੇਰਾ। ਉਹ ਰਸਤਾ ਹੈ ਮਨ ਦਾ ਸੂਖਮ ਰਸਤਾ, ਉਹ ਰਸਤਾ ਹੈ ਨਾਮ ਦਾ। ਹੁਣ ਗੱਲ ਇਹ ਆ ਵੀ ਨਾਮ ਆਪਾਂ ਨੇ ਸੁਣ ਲਿਆ, ਗੁਰਬਾਣੀ ਦੇ ਵਿੱਚ ਵਾਰ ਵਾਰ ਜ਼ਿਕਰ ਆਉਂਦਾ ਨਾਮ ਦਾ, ਸ਼ਬਦ ਦਾ, ਪਰ ਸਾਨੂੰ ਨਾ ਭੇਦ ਹੋਣ ਕਾਰਨ, ਅਣਜਾਣ ਹੋਣ ਕਾਰਨ ਸਾਨੂੰ ਨਾਮ ਦਾ ਭੇਦ ਨਹੀਂ ਦਿੱਤਾ ਗਿਆ। ਹੁਣ ਆਪਾਂ ਸਾਰੇ ਜਾਣੇ ਸੰਗਤ 'ਚ ਆਏ, ਸੰਘ 'ਚ ਆ ਕੇ ਸਾਨੂੰ ਨਾਮ ਦਾ ਭੇਦ ਹੋਇਆ ਅਤੇ ਅਸੀਂ ਜਾਣਿਆ ਵੀ ਉਹ ਨਾਮ ਕੀ ਆ। ਉਹ ਨਾਮ ਆ ਜੋ ਅਨਹਦ ਸ਼ਬਦਾਂ ਦੀ ਸਾਨੂੰ ਆਵਾਜ਼ ਸੁਣਾਈ ਦਿੰਦੀ ਆ, ਜੋ ਸਤਿਗੁਰੂ ਮਹਾਰਾਜ ਕਹਿੰਦੇ ਆ ਜੋ ਇਹ ਦੇਹੀ ਬਣਾਈ, ਦੇਹੀ ਦਾ ਜੋ ਖੇਲ ਬਣਾਇਆ, ਇਸੇ ਦੇਹੀ ਦੇ ਵਿੱਚ ਨਾਮ ਆ, ਜਿਸ ਨੂੰ ਆਪਾਂ ਗੁਰਬਾਣੀ ਦੇ ਵਿੱਚ ਪੜ੍ਹਦੇ ਹਾਂ ਕਿ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮਹਿ ਇਸਕਾ ਵਿਸ਼ਰਾਮ। ਕਿ ਇਸੇ ਦੇਹੀ ਦੇ ਵਿੱਚ ਜੋ ਹੈ ਉਹ ਨਾਮ ਟਿਕਿਆ ਹੋਇਆ ਹੈ। ਹੁਣ ਉਹੀ ਨਾਮ ਹੈ ਜੋ ਉਹ ਸੂਖਮ ਰਸਤਾ ਸਾਡੇ ਉਸ ਸੂਖਮ ਘਰ ਦਾ, ਜਿਸ ਘਰ ਦੇ ਵਿੱਚ ਮਨ ਨੇ ਵਸਣਾ,
ਅਤੇ ਹੁਣ ਉਹ ਨਾਮ ਸਾਨੂੰ ਕਿਵੇਂ ਮਿਲੇ, ਉਹ ਨਾਮ ਕਿਵੇਂ ਮਿਲੇ? ਉਹ ਨਾਮ ਸਤਿਗੁਰੂ ਮਹਾਰਾਜ ਕਹਿੰਦੇ ਨਾਮ ਹੈ ਇੱਕ ਰਤਨ, ਅਤੇ ਸਾਨੂੰ ਉਸ ਰਤਨ ਦੇ ਬਦਲੇ ਰਤਨ ਦੀ ਹੀ ਦੌਲਤ, ਜਿਵੇਂ ਆਪਾਂ ਇੱਥੋਂ ਕੋਈ ਸੌਦਾ ਲੈਂਦੇ ਹਾਂ, ਜਿਹੋ ਜਿਹਾ ਸੌਦਾ ਹੁੰਦਾ ਉਹੋ ਜਿਹਾ ਉਹਦਾ ਮੋਲ ਹੁੰਦਾ, ਅਤੇ ਸਾਨੂੰ ਮੋਲ ਦੇਣਾ ਪੈਂਦਾ ਫਿਰ ਉਹ ਸਾਨੂੰ ਸੌਦਾ ਮਿਲਦਾ। ਐਸੇ ਤਰ੍ਹਾਂ ਮਾਲਕ ਨੇ ਵੀ ਉਹ ਜਿਹੜਾ ਨਾਮ ਰੱਖਿਆ ਹੈ ਸਾਨੂੰ, ਉਹਦੇ ਲਈ ਵੀ, ਉਸ ਰਤਨ ਦੇ ਲਈ ਵੀ ਸਾਨੂੰ ਰਤਨ ਜਮ੍ਹਾਂ ਕਰਾਉਣੇ ਪੈਣਗੇ, ਜਿਸਦਾ ਸਤਿਗੁਰੂ ਮਹਾਰਾਜ ਗੁਰਬਾਣੀ 'ਚ ਭੇਦ ਦਿੰਦੇ ਆ ਵੀ ਉਹ ਰਤਨ ਕਿਵੇਂ ਬਣਦੇ ਨੇ। ਇੱਕ ਆਪਾਂ ਬਹੁਤ ਵੱਡਾ ਧਨ ਹੈ ਜੋ ਜਿਸਦਾ ਕੋਈ ਵੀ ਮੋਲ ਨਹੀਂ, ਆਪਾਂ ਧਰਤੀ 'ਤੇ ਦੇਖੀਏ ਸਾਰੀ ਹੀ ਸ੍ਰਿਸ਼ਟੀ ਆਪਾਂ ਅਰਪਣ ਕਰ ਦਈਏ ਤਾਂ ਸਾਨੂੰ ਇੱਕ ਵੀ ਸਾਹ ਜਿਹੜਾ ਉਹਦੇ ਬਦਲੇ ਨਹੀਂ ਮਿਲਦਾ, ਭਾਵੇਂ ਕੋਈ ਰਾਜਾ, ਭਾਵੇਂ ਕੋਈ ਰੰਕ ਆ, ਭਾਵੇਂ ਕੋਈ ਗਰੀਬ ਆ, ਭਾਵੇਂ ਕੋਈ ਅਮੀਰ ਆ, ਉਹ ਅੱਜ ਤੱਕ ਦੁਨੀਆ 'ਤੇ ਕੋਈ ਇੱਕ ਸਾਹ ਨੂੰ ਖਰੀਦ ਨਹੀਂ ਸਕਿਆ। ਜਿੰਨੇ ਸਾਹ ਮਾਲਕ ਨੇ ਖੇਡ 'ਚ ਪਾ ਕੇ ਦਿੱਤੇ ਆ, ਉਹ ਖੇਡ ਦੇ ਅਨੁਸਾਰ ਖੇਡ ਖੇਡਦਿਆਂ ਹੋਇਆਂ ਜਦੋਂ ਉਸ ਮਾਲਕ ਦਾ ਹੁਕਮ ਹੁੰਦਾ, ਸਾਨੂੰ ਸਾਰਿਆਂ ਨੂੰ ਇਹ ਖੇਡ ਸਮਾਪਤ ਕਰਕੇ ਜਾਣਾ ਪੈਂਦਾ। ਅਤੇ ਸਤਿਗੁਰੂ ਮਹਾਰਾਜ ਕਹਿੰਦੇ ਵੀ ਉਹੀ ਜਿਹੜਾ ਸਾਹਾਂ ਦਾ ਧਨ ਤੁਹਾਨੂੰ ਦਿੱਤਾ ਹੈ, ਉਹ ਲੈਣੀ ਸੀ ਅਸੀਂ ਗੁਰੂ ਦੀ ਮੱਤ, ਕਿ ਜਦੋਂ ਤੁਸੀਂ ਗੁਰੂ ਦੀ ਮੱਤ ਲੈ ਕੇ ਇਹਨਾਂ ਸਾਹਾਂ ਨੂੰ ਜਮ੍ਹਾਂ ਕਰਾਉਂਗੇ ਤਾਂ ਇਹੀ ਸਾਹ ਨੇ ਜਿਹੜੇ ਤੁਹਾਡੇ ਰਤਨ ਬਣ ਜਾਣਗੇ, ਜਿਸ ਨੂੰ ਗੁਰਬਾਣੀ ਦੇ ਵਿੱਚ ਸਤਿਗੁਰੂ ਮਹਾਰਾਜ ਸਾਨੂੰ ਭੇਦ ਦਿੰਦੇ ਹੋਇਆਂ ਦੱਸਦੇ ਆ ਕਿ ਮੱਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ, ਕਿ ਜੇ ਅਸੀਂ ਸਿੱਖ ਲੈ ਲਈਏ ਇਹ ਗੁਰੂ ਮਹਾਰਾਜ ਦੀ ਦਿੱਤੀ ਹੋਈ, ਕਿ ਉਹਨਾਂ ਸਾਹਾਂ ਨੂੰ ਆਪਾਂ ਜਮ੍ਹਾਂ ਕਰਾਈਏ ਤਾਂ ਇਹਨਾਂ ਰਤਨਾਂ ਦੇ ਬਦਲੇ ਫਿਰ ਉਹ ਮਾਲਕ ਆਪ ਜੋ ਹੈ ਰਤਨ ਦਿੰਦਾ।